वाहेगुरु जी। महला पहला। नाव छे खटका करे विचार, निस दिन उचरे पार अठार। तिनपी अंत ना पाया तोहे, नाम भी होण मुकत क्यों होए। नाम वस्त ब्रह्म अंत ना जानिया, गुरमुख नानक नाम पछाणिया। पौड़ी आपे आप निरंजना, जिन आप उपाया। आपे खेल रचायो, सब जगत सब आया। त्रैगुण आप सिरजियन, माया मोह वधाया। गुर प्रसादी उमरे, जिन भाणा पाया। नानक सच वरतदा, सब सच समाया। वाहिगुरु जी का खालसा, वाहिगुरु जी की फतेह। जुग जुग अटल। साहिब कमाल सतगुरु गुरु ग्रंथ साहिब पातशाह जी दे पावन दरबार अंदर जुड़ बैठ बेंत प्रभु दे गुण आप जी ने कीर्तन दे द्वारा सरवणी कीते ने। पुरुष मालक दे गुणां नूं बयान करदे होए ये पावन बोल सानूं सरवणी करवाए गए कि मालक बोलना बड़ा मिठा है। एक होर बेनती है जी, मालक की दस्तार भी बड़ी सोहनी है। तुसीं बचन सुनिया है ना, खूब तेरी पगड़ी, मीठे तेरे बोल। तेरी जिन्नी सोहनी दस्तार है उन्ने सोहने तेरे बोल ने। मिठा बोलदा सब नूं चंगा लगदा। जे समाज च साडी गंढ पैंदी है ना, रिश्ता नाता अगे वधदा है, सांझ अगे वधदी है, वो भी मिठे बोलां करके वधदी है। थोड़ा बोल दोगे टुट जाएगी। सत साहब जी ने बाणी च बचन किया, गंढ प्रीति मिठे बोल। मिठा बोलोगे अगले नूं चंगा लगेगा, वो तुहाडे नाल सांझ वधाएगा। ते कई वारी ऐसा हुंदा है, टुट प्रीत गई बुर बोल। बुरा बोल बोलदे हो, काफी समय तो बनया होया प्यार भी टुट जाता है। क्यों? क्योंकि इन्हें मैनू ना चुभवी गल कहती, वो गल अंदर चुभ गई, घर कर गई। हुण मैं तैनू बुलांदा ही नहीं, मैं की लैणा इहदे तों? कसमां नूं खावे परे, मैनू अजिहे सज्जणां दी, मित्रां दी, रिश्तेदारां दी, दोस्तां दी लोड़ ही नहीं है, जिन्हां नूं बोलण दा पता नहीं है। इस करके पातशाह जी ने सानू ये उपदेश दिता, गुरु के सिखो जित बोले हैं पत पाई है, सो बोलिया प्रभाव। वो बोल बोलना है जिस बोलण दे नाल इज्जत बनी रहे। नहीं बोलना आंदा कोई गल नहीं, चुप कर जाओ। तो सतगुरु ने वचन किया, हर सज्जन स्वामी मोरा। वो जिहड़ा मेरा करी सज्जन है ना, मिठ बोलड़ा जी, बड़ा मिठा बोलदा। आही कारण है नानक जी जिथे भी जाके बोलते ने नानक जी नूं सारे सुनदे ने। उहदा इक कारण होर भी है, जदों असीं मिठा बोलदे हां, चंगा बोल बोलदे हां ना, अगले नूं ठंड महसूस हुंदी है, अगले दे अंदर ठंड पैंदी है। वो कहिंदे ते गल ही बड़ी चंगी सुनाई है भाई तूं। आपां जदों बाणी पढ़दे हां, गुरदेव दे होर बचन है, सोए सुणन लड़ी मेरा तन मन मौला। जदों मैं तेरी खबर सुनी ना, अंदर ठंड पै गई भी इत्थे खुशी दा समाचार। हले यारा खुशखबरी यार, एक खुशखबर है, चंगी खबर है। सतगुरु पातशाह जी मेहर करन, मैं ते अरदास करांगा
ਜੇ ਸਾਡੇ ਚੋਂ ਕਿਸੇ ਦੀ ਬੋਲੀ ਵਿਗੜੀ ਹੋਈ ਹੈ ਤੇ ਉਹ ਆਪਣੀ ਬੋਲੀ ਨੂੰ ਸੁਧਾਰ ਲਏ। ਜੇ ਬੋਲੀ ਨੂੰ ਸੁਧਾਰ ਲਏਗਾ ਤੇ ਚੰਗਾ ਰਹੇਗਾ, ਜੇ ਨਹੀਂ ਸੁਧਾਰੇਗਾ ਫਿਰ ਜਪਜੀ ਦੀ ਬਾਣੀ ਦੇ ਹੋਰ ਵੀ ਬਚਨ ਹੈ, ਉਹ ਜਾਣਾ ਜੇਤੀਆਂ ਮੁੱਖ ਆਏ। ਜੇਤੀਆਂ ਮੁੱਖ ਆਏ ਤੋਂ ਭਾਵ ਉਹੀ ਵਿਅਕਤੀ ਜਾਣਦਾ ਵੀ ਕਿੰਨੀਆਂ ਮੂੰਹ ਤੇ ਪੈਂਦੀਆਂ ਨੇ, ਕਿੰਨਾ ਨੂੰ ਬੇਇੱਜ਼ਤ ਹੋਣਾ ਪੈਂਦਾ। ਅੱਜ ਆਪ ਜੀ ਨੇ ਸਾਰੰਗੀ ਵਾਰ ਦੀ ਪਹਿਲੀ ਪੌੜੀ ਤੇ ਇੱਕ ਸਲੋਕ ਦਾ ਪਾਠ ਸੁਣਿਆ, ਕਿਉਂਕਿ ਇਸ ਪੌੜੀ ਦੇ ਨਾਲ ਆਏ ਦੋ ਸਲੋਕਾਂ ਦਾ ਪਾਠ ਤੇ ਵਿਚਾਰ ਅਸੀਂ ਕੱਲ ਦੇ ਸਮੇਂ ਦੇ ਅੰਦਰ ਸਾਂਝੀ ਕੀਤੀ ਸੀ। ਅੱਜ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਲੋਕ ਹੈ ਔਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਵਿਚਾਰ ਸਾਡੀ ਝੋਲੀ ਪਾਏ ਨੇ ਵੀ ਬੰਦਾ ਜਿੰਨਾ ਮਰਜ਼ੀ ਵਿੱਦਿਆ ਪੜ੍ਹ ਲਏ, ਜਿੰਨੀ ਮਰਜ਼ੀ ਪੜ੍ਹ ਲਏ, ਪਰ ਗੁਰਬਿਨ ਸਮਝ ਨਾ ਆਵੇ, ਗੁਰੂ ਤੋਂ ਬਿਨਾਂ ਨਾਮ ਦਾ ਜਿਹੜਾ ਮਹੱਤਵ ਹੈ ਉਹ ਸਮਝ ਨਹੀਂ ਆ ਸਕਦਾ। ਅੱਛਾ, ਜਿਹਨਾਂ ਨੂੰ ਫਿਰ ਆ ਗਿਆ ਉਹ ਫਿਰ ਮਾਲਕ ਦੇ ਗੁਣ ਗਾਉਣ ਲੱਗ ਪੈਂਦੇ ਨੇ, ਸਿਫਤਾਂ ਕਰਨ ਲੱਗ ਪੈਂਦੇ ਨੇ। ਇਹਨਾਂ ਦੋਨਾਂ ਗੱਲਾਂ ਦਾ ਸਤਿਗੁਰੂ ਪਾਤਸ਼ਾਹ ਜੀ ਨੇ ਵਿਸਥਾਰ ਕੀਤਾ ਹੈ। ਪਾਤਸ਼ਾਹ ਜੀ ਨੇ ਉਸ ਵਿੱਦਿਆ ਦਾ ਵੀ ਜ਼ਿਕਰ ਕੀਤਾ ਹੈ। ਹਜ਼ੂਰ ਫੁਰਮਾਨ ਕਰਦੇ ਨੇ, ਮਹਿਲਾ ਪਹਿਲਾ ਨਵ ਛੇ ਖਟਕਾ ਕਰੇ ਵਿਚਾਰ। ਨਵ ਤੋਂ ਭਾਵ ਹੈ ਨੌ ਵਿਆਕਰਣ ਨੇ ਜੀ, ਨਵ ਤੋਂ ਭਾਵ ਨੌ ਵਿਆਕਰਣ, ਭਾਵ ਕਿ ਨੌਵਾਂ ਵਿਆਕਰਣ ਦੀ ਵਿੱਦਿਆ ਬੰਦੇ ਨੇ ਪੜ੍ਹੀ ਹੋਵੇ ਕਿੱਦਾਂ ਉਹ ਵਿਦਵਾਨ ਹੋ ਜਾਏ। ਫਿਰ ਪਾਤਸ਼ਾਹ ਜੀ ਨੇ ਬਚਨ ਕੀਤਾ, ਛੇ ਖਟਕਾ ਕਰੇ ਵਿਚਾਰ, ਛੇ ਸ਼ਾਸਤਰ ਨੇ, ਸ਼ਾਸਤਰਾਂ ਵੀ ਬੰਦਾ ਵਿਚਾਰ ਕਰ ਸਕਦਾ ਹੋਵੇ। ਛੇ ਵੇਦ ਨੇ, ਬੰਦਾ ਉਹਨਾਂ ਦੀ ਵੀ ਵਿਚਾਰ ਉਂਗਲੀਆਂ 'ਤੇ ਹੋਵੇ, ਨਾ ਪੜ੍ਹਿਆ ਲਿਖਿਆ ਵਿਦਵਾਨ। ਸਤਿਗੁਰੂ ਕਹਿੰਦੇ ਇੱਥੇ ਬਸ ਨਹੀਂ ਹੈ, ਨਿਸ ਦਿਨ ਉੱਚਰ ਭਾਰ ਅਠਾਰ, ਭਾਰ ਅਠਾਰ ਤੋਂ ਭਾਵ ਅਠਾਰਾਂ ਤੋਂ ਭਾਵ ਤੇ ਅਠਾਰਾਂ ਹੀ ਨੇ ਜੀ। ਮਹਾਭਾਰਤ ਦੇ 18 ਪਰਵ ਨੇ, ਇੰਜ ਕਹਿ ਲਈ ਵੀ 18 ਅਧਿਆਏ ਨੇ, ਉਹ ਵੀ ਚੰਗੀ ਤਰ੍ਹਾਂ ਉਹਨੇ ਪੜ੍ਹੇ ਹੋਣ, ਉਂਗਲਾਂ 'ਤੇ ਹੀ ਹੋਣ ਜੀ ਸਾਰਾ ਕੁਛ। ਹਜ਼ੂਰ ਨੇ ਬਚਨ ਕੀਤਾ, ਹੁਣ ਇੰਨੀ ਪੜ੍ਹਾਈ ਪੜ੍ਹਨ ਵਾਲੇ ਨੇ ਵੀ ਤਿੰਨ ਪੀ ਅੰਤ ਨਾ ਪਾਇਆ ਤੋਹੇ। ਮਾਲਕ ਨੇ ਰਾਤ ਦਿਨ ਪੜ੍ਹਾਈ ਕਰਨ ਵਾਲਾ ਉਹਨੇ ਵੀ ਦਾਤਾ ਤੇਰਾ ਅੰਤ ਨਹੀਂ ਪਾਇਆ, ਉਹਦਾ ਅੰਤ ਪਾਇਆ ਹੀ ਨਹੀਂ ਜਾ ਸਕਦਾ। ਗੁਰੂ ਪਾਤਸ਼ਾਹ ਜੀ ਨੇ ਇਸ ਗੱਲ ਨੂੰ ਇੱਕ ਨਹੀਂ ਅਨੇਕਾਂ ਵਾਰ ਸਾਨੂੰ ਸਮਝਾਇਆ। ਕਿਹੜੀ ਗੱਲ ਨੂੰ? ਵੀ ਮਾਲਕ ਦਾ ਅੰਤ ਨਹੀਂ ਪਾਇਆ ਜਾ ਸਕਦਾ ਕਿਸੇ ਵੀ ਤਰੀਕੇ ਨਾਲ, ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਕਿਸੇ ਵੀ ਤਰੀਕੇ ਨਾਲ ਅਗਮ ਅਗੋਚਰਾ ਤੇਰਾ ਅੰਤ ਨਾ ਪਾਇਆ। ਹੁਣ ਬੰਦੇ ਨੇ ਵਿਦਿਆ ਬੜੀ ਪੜ੍ਹੀ ਹੈ, ਪਰ ਉਨੀ ਵਿਦਿਆ ਪੜ੍ਹੀ ਹੋਵੇ ਤੇ ਬੰਦੇ ਨੂੰ ਹੰਕਾਰ ਨਾ ਹੋਵੇ, ਇਹ ਵੀ ਨਹੀਂ ਹੋ ਸਕਦਾ। ਤੇ ਸਤਿਗੁਰੂ ਜੀ ਨੇ ਬਚਨ ਕੀਤਾ, ਜੇ ਤੁਸੀਂ ਵਿਦਿਆ ਪੜ੍ਹ ਕੇ ਉਹਦਾ ਹੰਕਾਰ ਕੀਤਾ ਤੇ ਤੁਹਾਡੀ ਪੜ੍ਹੀ ਹੋਈ ਵਿਦਿਆ ਜਿਹੜੀ ਹੈ ਜੀ ਉਹ ਵਿਅਰਥ ਹੈ। ਹੁਣ ਸਤਿਗੁਰੂ ਜੀ ਨੇ ਤੇ ਫਰਮਾਨ ਕੀਤਾ, ਨਾਮ ਵੀ ਹੋਣਾ ਮੁਕਤ ਕਿਉਂ ਹੋਏ। ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਸੰਸਾਰੀਆਂ ਦਾ ਕੰਮ ਹੈ ਪੜ੍ਹਨਾ ਤੇ ਵਿਚਾਰਨਾ। ਹੁਣ ਸੰਸਾਰ ਦੀ ਜਿੰਨੀ ਵਿੱਦਿਆ ਪੜ੍ਹੀ ਜਾ ਰਹੀ ਹੈ, ਪੜ੍ਹਾਈ ਜਾ ਰਹੀ ਹੈ, ਉਹ ਕਾਹਦੇ ਵਾਸਤੇ? ਧਨ ਕਮਾਉਣ ਵਾਸਤੇ। ਵਿੱਦਿਆ ਪੜ੍ਹ ਲਓਗੇ ਚੰਗੇ ਕਾਰੋਬਾਰੀ ਬਣ ਜਾਓਗੇ, ਵਿੱਦਿਆ ਪੜ੍ਹ ਜਾਓਗੇ ਚੰਗੇ ਨੌਕਰੀ ਪੇਸ਼ੇ ਵਾਲੇ ਬਣ ਜਾਓਗੇ, ਹੈ ਨਾ। ਵਿੱਦਿਆ ਪੜ੍ਹ ਲਓਗੇ ਕੋਈ ਚੰਗੀ ਦੁਕਾਨਦਾਰੀ ਕਰ ਲਓਗੇ, ਤੇ ਵਿੱਦਿਆ ਪੜ੍ਹ ਲਓਗੇ ਤੇ ਭਾਈ ਤੁਸੀਂ ਚੰਗੇ ਸੌਦਾਗਰ ਬਣ ਜਾਓਗੇ।
ਇਹ ਸਾਰਾ ਕੁਝ ਬਣਨ ਤੋਂ ਬਾਅਦ ਕੀ ਹੋਏਗਾ? ਤੁਸੀਂ ਧਨ ਕਮਾਓਗੇ, ਹਜ਼ਾਰਾਂ ਚ, ਲੱਖਾਂ ਚ, ਕਰੋੜਾਂ ਚ ਕਮਾ ਲਓਗੇ। ਸਤਿਗੁਰੂ ਕਹਿੰਦੇ ਜਿੰਨਾ ਮਰਜ਼ੀ ਤੁਸੀਂ ਧਨ ਕਮਾਵੋ ਮੁਬਾਰਕ ਹੈ, ਪਰ ਇੱਕ ਗੱਲ ਦਾ ਖਿਆਲ ਰੱਖਣਾ, ਜਦੋਂ ਸਰੀਰ ਛੱਡਣਾ ਹੈ ਨਾ, ਤਨ ਨੇ ਸਾਡੇ ਨਾਲ ਇੱਕ ਕਦਮ ਨਹੀਂ ਪੁੱਟਣਾ। ਵੇਖ ਲਓ ਜੇ ਪੁੱਟਦਾ ਸੀ ਨਾ। ਹਾਂ, ਸਾਡੇ ਜਿਹੜੇ ਸੱਜਣ ਨੇ, ਰਿਸ਼ਤੇਦਾਰ ਨੇ, ਉਹ ਤੇ ਘੱਟੋ ਘੱਟ ਸ਼ਮਸ਼ਾਨ ਘਰ ਤੱਕ ਜਾਣਗੇ, ਧਨ ਤੇ ਕਦਮ ਨਹੀਂ ਪੁੱਟਦਾ। ਪਰ ਬੰਦਾ ਸਾਰੀ ਉਮਰ ਧਨ ਦੇ ਪਿੱਛੇ ਦੌੜਦਾ ਜੀ, ਧਨ ਬੰਦੇ ਪਿੱਛੇ ਨਹੀਂ ਦੌੜਦਾ, ਇਹ ਖਿਆਲ ਰੱਖਣਾ। ਧਨ ਤੋਂ ਬਾਅਦ ਬੰਦਾ ਪਰਿਵਾਰ ਪਿੱਛੇ ਦੌੜਦਾ ਤੇ ਪਰਿਵਾਰ ਇਹਨੂੰ ਸ਼ਮਸ਼ਾਨ ਘਰ ਤੱਕ ਲੈ ਕੇ ਜਾਂਦਾ। ਉਸ ਤੋਂ ਅੱਗੇ ਤੇ ਫਿਰ ਸਾਹਿਬ ਨੇ ਬਾਣੀ ਚ ਬਚਨ ਕੀਤਾ, ਹੰਸ ਇਕੇਲਾ ਜਾਈ, ਬੰਦਾ ਇਕੱਲਾ ਹੀ ਤੁਰ ਜਾਂਦਾ। ਹੁਣ ਸਤਿਗੁਰੂ ਜੀ ਨੇ ਬਾਣੀ ਚ ਹੋਰ ਵੀ ਬੜੇ ਸਾਰੇ ਬਚਨ ਕੀਤੇ ਨੇ ਕਿ ਪਾਚਕ ਕਹਿੰਦੇ ਨੇ, ਨਾਂਗੇ ਪਾਵੋ ਤੇ ਗਏ ਜਿਨਕੇ, ਲੱਖ ਕਰੋੜ ਲੱਖਾਂ ਕਰੋੜਾਂ ਦੇ ਮਾਲਕ ਵੀ ਨੰਗੇ ਪੈਰੀ ਖਾਲੀ ਹੱਥ ਸੰਸਾਰ ਤੋਂ ਕੂਚ ਕਰ ਗਏ। ਨਾਮ ਮਿਹੂਣ ਮੁਕਤ ਕਿਉਂ ਹੋਏ, ਨਾਮ ਤੋਂ ਸੱਖਣਾ ਵਿਅਕਤੀ ਜੀਵਨ ਮੁਕਤ ਨਹੀਂ ਹੋ ਸਕਦਾ। ਅੱਜ ਬੜੇ ਲੋਕ ਨੇ, ਇੱਕੋ ਹੀ ਮੈਂ ਤੁਹਾਨੂੰ ਗੱਲ ਸਾਂਝੀ ਕਰ ਲੈਂਦਾ, ਪੜ੍ਹੇ ਲਿਖੇ ਨੇ ਤੇ ਸ਼ਨੀਵਾਰ ਨੂੰ ਤੇਲ ਨਹੀਂ ਪਾਉਂਦੇ, ਉਹ ਪੈਸੇ ਨਹੀਂ ਦਿੰਦੇ, ਦਿੰਦੇ ਨੇ ਪਿੱਛੇ ਸ਼ਨੀਵਾਰ ਗਿਆ ਨਾ, 25 ਸੈਕਟਰ ਦੀਆਂ ਲਾਈਟਾਂ ਤਿਕੜੇ ਸਾਂ ਅਸੀਂ, ਉਹ ਆ ਗਿਆ ਜਾਏ ਸ਼ਨੀਦੇਵ, ਜਿਹੜਾ ਮੇਰੇ ਨਾਲ ਗੱਡੀ ਚਲਾ ਰਿਹਾ ਸੀ। ਮੈਂ ਕਿਹਾ ਇਹਨੂੰ ਪੁੱਛ ਵੀ ਸ਼ਨੀਦੇਵ ਦਾ ਪਹਿਲਾਂ ਮਤਲਬ ਦੱਸ, ਇਹਦਾ ਥੋੜ੍ਹਾ ਬਹੁਤ ਇਤਿਹਾਸ ਦੱਸ। ਉਹਦੀ ਬਾਂਹ ਫੜ ਲਈ ਤੇ ਉਹ ਕਹਿੰਦਾ ਜੀ ਮੈਨੂੰ ਸ਼ਨੀ ਦੇ ਬਾਰੇ ਦੱਸ। ਉਹ ਵਿਚਾਰਾ ਨਾਲੇ ਬਾਂਹ ਛੜਾਵੇ ਤੇ ਨਾਲੇ ਸੱਜੇ ਖੱਬੇ ਦੇਖੇ। ਉਹ ਕਹਿੰਦਾ ਦੱਸ ਤਾਂ ਸਹੀ, ਪੈਸੇ ਤਾਂ ਤੁਹਾਨੂੰ ਦਿਆਂਗੇ, ਕੁਛ ਵੀ ਨਹੀਂ ਦੱਸਿਆ ਉਹਨੇ। ਹੁਣ ਤੁਸੀਂ ਵੇਖੋ ਧਰਮ ਦੇ ਨਾਂ ਤੇ ਠੱਗਣਾ ਕਿੰਨਾ ਸੌਖਾ ਹੈ। ਮੈਨੂੰ ਕੁਝ ਨਹੀਂ ਪਤਾ, ਇੱਕ ਭਾਂਡਾ ਲੈਣਾ, ਇੱਕ ਪੱਤਰੀ ਕੱਟਣੀ ਹੈ, ਇਨਸਾਨੀ ਸ਼ਕਲ ਬਣਾ ਕੇ ਉਹਦੇ 'ਤੇ ਰੱਖ ਦੇਣੀ ਹੈ, ਜੈ ਸ਼ਨੀਦੇਵ ਕਹਿਣਾ ਅਤੇ 4 ਪੈਸੇ ਇਕੱਠੇ ਹੋ ਜਾਣਗੇ, ਤਿਲ ਵੀ ਇਕੱਠਾ ਹੋ ਜਾਊਗਾ। ਸਾਡੇ ਅੰਦਰ ਡਰ ਕੀ ਹੈ? ਜੇ ਸ਼ਨੀ ਨਾਰਾਜ਼ ਹੋ ਗਿਆ ਤੇ 7.5 ਸਾਲ ਤੱਕ ਇਹਨੇ ਮੇਰਾ ਪਿੱਛਾ ਨਹੀਂ ਛੱਡਣਾ, ਕਿਉਂਕਿ ਸ਼ਨੀ ਦੀ 6.5 ਸਤੀ ਚੱਲਦੀ ਹੈ। ਜੇ ਸ਼ਨੀ ਮੇਰੇ ਨਾਲ ਨਾਰਾਜ਼ ਹੋ ਗਿਆ ਤੇ ਕਈਆਂ ਨੂੰ ਛੋਟਾ ਇੰਜੈਕਸ਼ਨ ਵੀ ਲਾ ਦਿੰਦੇ ਨੇ, 2.5-2.5 ਸਾਲ ਤੱਕ ਇਹਨੇ ਮੇਰਾ ਖਿਹੜਾ ਨਹੀਂ ਛੱਡਣਾ। ਹੁਣ 2.5 ਸਾਲ ਤੱਕ ਇਸ ਨੂੰ ਬਾਂਹ ਫੜਾਉਣੀ, 7.5 ਸਾਲ ਤੱਕ ਇਸ ਨੂੰ ਬਾਂਹ ਫੜਾਉਣੀ, ਇਹਨਾਂ ਤੋਂ ਚੰਗਾ ਹੀ ਇਹ 5-7 ਰੁਪਈਆ ਦੇ ਕੋਣੇ ਖੜਾ ਚੜਾ ਲਓ। ਅਸੀਂ ਅੱਖਾਂ ਬੰਦ ਕਰਕੇ ਕੀ ਕਰਦੇ ਹਾਂ? ਵਿਸ਼ਵਾਸ, ਇਹਨੂੰ ਕਹਿੰਦੇ ਨੇ ਅੰਧ ਵਿਸ਼ਵਾਸ। ਨਾਨਕ ਜੀ ਨੇ ਕਿਹਾ ਵੀ ਤੁਸੀਂ ਵੇਖੋ, ਗਾਏ ਸੁਣੇ ਆਖੇ ਮੀਚੇ, ਤੁਸੀਂ ਅੱਖਾਂ ਮੀਟ ਕੇ ਗਾ ਲਓ, ਅੱਖਾਂ ਮੀਟ ਕੇ ਤੁਸੀਂ ਸੁਣ ਲਓ, ਭਾਈ ਹੈ ਨਾ ਪਰਮ ਪਦ, ਨਹੀਂ ਜਾ ਸਕਦੇ ਤੁਸੀਂ ਪਰਮ ਪਦਵੀ ਤੱਕ। ਪਰਮ ਪਦਵੀ ਤੱਕ ਪਹੁੰਚਣਾ ਹੈ ਤੁਹਾਨੂੰ ਅੱਖਾਂ ਖੁੱਲੀਆਂ ਰੱਖਣੀਆਂ ਪੈਣਗੀਆਂ। ਤੇ ਭਾਈ ਸਾਹਿਬ ਗੁਰਦਾਸ ਕਹਿੰਦੇ ਨੇ, ਗੁਰ ਉਪਦੇਸ਼ ਜੋ ਲੋਕ ਗਹਿਣਾ ਕਮਾਈਏ, ਜਦੋਂ ਤੱਕ ਤੁਸੀਂ ਗੁਰੂ ਦਾ ਉਪਦੇਸ਼ ਪਕੜ ਕੇ ਉਹਨੂੰ ਕਮਾਓਗੇ ਨਹੀਂ, ਉਦੋਂ ਤੱਕ ਤੁਸੀਂ ਪਰਮ ਪਦ ਤੱਕ ਪਹੁੰਚੋਗੇ ਨਹੀਂ। ਤੇ ਇਸ ਕਰਕੇ ਸਤਿਗੁਰ ਤੇ ਸਾਡੀਆਂ ਅੱਖਾਂ ਖੋਲਦੇ ਨੇ। ਪਾਚਕ ਕਹਿੰਦੇ ਪਹਿਲੇ ਤੁਸੀਂ ਪੜ੍ਹ ਲਓ, ਸੁਣ ਲਓ, ਵਿਚਾਰ ਲਓ, ਫਿਰ ਇਹਦੇ 'ਤੇ ਵਿਸ਼ਵਾਸ ਕਰਿਓ ਵੀ ਵਾਕਈ ਸਤਿਗੁਰੂ ਸਹੀ ਕਹਿ ਰਹੇ ਨੇ। ਹੁਣ ਸਾਡੇ ਕੋਲ ਤੇ ਮੁਕਤੀ ਦੇ ਸਾਧਨ ਹੀ ਬੜੇ ਹੈ ਜੀ, ਤੇ ਕਈ ਤੇ ਥਾਵਾਂ ਐਸੀਆਂ ਨੇ ਜਿੱਥੇ ਜਾ ਕੇ ਬੰਦਾ ਮੁਕਤ ਹੋਣ ਦੀ ਗਰੰਟੀ ਦਿੰਦੇ ਵੀ ਜਿਹੜਾ ਇੱਥੇ ਆ ਕੇ ਮਰ ਗਿਆ ਉਹ ਤੇ ਮੁਕਤ ਹੈ, ਬਿਲਕੁਲ 100% ਸਿੱਧਾ ਸਵਰਗ ਹੀ ਜਾਏਗਾ, ਸਿੱਧਾ ਸਵਰਗ ਹੀ ਜਾਏਗਾ। ਪਰ ਸਤਿਗੁਰੂ ਜੀ ਨੇ ਬਚਨ ਕੀਤਾ, ਨਾਮ ਵੀ ਹੋਣ ਮੁਕਤ ਕਿਉਂ ਹੋਏ, ਨਾਮ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ। ਦੂਜੀ ਗੱਲ ਸਤਿਗੁਰੂ ਜੀ ਨੇ ਬਚਨ ਕੀਤਾ, ਨਾਭ ਵਸਤ ਬ੍ਰਹਮੈ ਅੰਤ ਨਾ ਜਾਣਿਆ। ਵਸਤ ਤੋਂ ਭਾਵ ਹੈ ਵਸਦਾ, ਕੌਣ? ਨਾਭ ਤੋਂ ਭਾਵ ਨਾਭੀ,
नाभी तो पाओ कमल दी नाल विच ब्रह्मा वसदा है। कमल की जिहड़ी नाली, कमल फुल की जिहड़ी नाली है ना, उहदे विच ब्रह्मा वसदा है। उह कहिंदे ने नाभ कमल ब्रह्म अंत ना पाया, उह कमल की नाभी च वड़ गया, उहदी पाइप दे विच जिहड़ी सी उहने उह पाइप का भी अंत नहीं पाया, बाकी तां अंत पाउणा दुर दी बात है। हुण सतगुरु ने वचन किया नाभ वस्त ब्रह्म अंत ना जाणिया, ਉਹ ਕਮਲ ਦੀ ਨਾਭ ਚ ਵਸਣ ਵਾਲੇ ਬ੍ਰਹਮਾ ਨੇ ਵੀ ਉਸ ਮਾਲਕ ਦਾ ਅੰਤ ਨਹੀਂ ਪਾਇਆ। ਹੁਣ ਇਹ ਗੱਲ ਸਤਿਗੁਰੂ ਨਾਨਕ ਪਾਤਸ਼ਾਹ ਜੀ ਜਪਜੀ ਦੀ ਬਾਣੀ ਦੇ ਅੰਦਰ ਹਰ ਇੱਕ ਸਿੱਖ ਨੂੰ ਸਮਝਾਉਂਦੇ ਨੇ। ਸਮਝ ਕਿਹਨੂੰ ਕਿਹਨੂੰ ਆਈ ਹੈ ਤੇ ਅਸੀਂ ਆਪਣੇ ਮਨ 'ਚ ਝਾਤ ਮਾਰ ਲਓ ਜੀ। ਏਕਾ ਮਾਈ ਜੁਗਤ ਵੇ ਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਈ ਦੀ ਬਾਣ। ਬ੍ਰਹਮਾ, ਵਿਸ਼ਨ ਅਤੇ ਮਹੇਸ਼ ਤਿੰਨਾਂ ਦੀ ਬਾਤ ਕੀਤੀ ਹੈ। ਬ੍ਰਹਮਾ ਸੰਸਾਰੀ ਹੈ, ਠੀਕ ਹੈ ਜੀ, ਵਿਸ਼ਨ ਭੰਡਾਰੀ ਹੈ, ਔਰ ਮਹੇਸ਼ ਚੁੱਕਣ ਵਾਲਾ ਲੇਖਾ ਜੋਖਾ। ਹੁਣ ਸਤਿਗੁਰੂ ਕੀ ਕਹਿ ਰਹੇ ਨੇ, ਉਹ ਵੇਖੈ ਉਹਨਾਂ ਨਜ਼ਰ ਨਾ ਆਵੇ। ਪਰਮੇਸ਼ਰ ਇਹਨਾਂ ਤਿੰਨਾਂ ਨੂੰ ਵੇਖਦਾ ਹੈ, ਪਰ ਇਹਨਾਂ ਤਿੰਨਾਂ ਨੂੰ ਪਰਮੇਸ਼ਰ ਨਜ਼ਰ ਨਹੀਂ ਆਉਂਦਾ। ਨਾਭ ਵਸਤ ਬ੍ਰਹਮ ਅੰਤ ਨਾ ਜਾਣਿਆ, ਹੁਣ ਅੰਤ ਤੁਹਾਨੂੰ ਵੀ ਨਹੀਂ ਪਤਾ। ਹੁਣ ਜਿਹਨੂੰ ਆਪ ਨੂੰ ਨਹੀਂ ਪਤਾ, ਉਹ ਮਾਫ਼ ਕਰਨਾ ਜੀ, ਦੂਜੇ ਨੂੰ ਕੀ ਦੱਸੇਗਾ, ਨਹੀਂ ਦੱਸ ਸਕਦਾ। ਅੱਛਾ ਜੇ ਦੱਸੇਗਾ ਤੇ ਉਹ ਪੰਬਲ ਪੂਸੇ 'ਚ ਪਾ ਦੇਗਾ, ਫਿਰ ਅਧੂਰਾ ਗਿਆਨ ਮਿਲੇਗਾ ਨਾ ਜੀ। ਸਿਆਣੇ ਕਹਿੰਦੇ ਨੇ ਅਧੂਰਾ ਗਿਆਨ, ਅਧੂਰਾ ਡਾਕਟਰ ਔਰ ਅਧੂਰਾ ਧਾਰਮਿਕ ਵਿਅਕਤੀ ਇਹ ਹਮੇਸ਼ਾ ਨੁਕਸਾਨ ਕਰਦੇ ਨੇ। ਨੀਮ ਹਕੀਮ ਖਤਰਾ ਏ ਜਾਨ, ਕਾਜੀ ਮੁੱਲਾ ਖਤਰਾ ਇਮਾਨ। ਧਰਮ ਨੂੰ ਖਤਰਾ ਕਿਸੇ ਤੋਂ ਨਹੀਂ ਹੈ, ਜਿਹੜੇ ਧਰਮ ਦੇ ਅਧੂਰੇ ਪ੍ਰਚਾਰਕ ਨੇ ਸਾਡੇ ਵਰਗੇ ਉਹਨਾਂ ਤੋਂ ਵਧੇਰੇ ਹੈ। ਭਾਈ ਸਾਹਿਬ ਗੁਰਦਾਸ ਜੀ ਦੀ ਅਖਬਾਰ ਦੇ ਵਿੱਚ ਬਚਨ ਆਉਂਦਾ, ਭਾਈ ਸਾਹਿਬ ਗੁਰਦਾਸ ਕਹਿੰਦੇ ਨੇ ਇੱਕ ਊਂਠ ਨੇ ਨਾ ਖਰਬੂਜਾ ਖਾ ਲਿਆ, ਸਬੂਤਾ ਨਿਕਲ ਲਿਆ, ਉਹਦੇ ਗਲੇ 'ਚ ਫਸ ਗਿਆ, ਗਲਾ ਫੁੱਲ ਗਿਆ। ਹੁਣ ਊਂਠ ਦਾ ਜਿਹੜਾ ਮਾਲਕ ਸੀ ਉਹ ਵੈਦ ਕੋਲੇ ਲੈ ਗਿਆ, ਵੈਦ ਨੇ ਊਂਠ ਦੇ ਪੈਰ ਬੰਨੇ, ਉਹਨੂੰ ਲਟਾ ਲਿਆ, ਇੱਕ ਪੱਤਰ ਥੱਲੇ ਰੱਖਿਆ ਗਲੇ ਦੇ ਤੇ ਦੂਜਾ ਪੱਤਰ ਮਾਰਿਆ ਠਾ ਕਰਕੇ ਖਰਬੂਜਾ ਟੁੱਟ ਗਿਆ, ਊਂਠ ਜਿਹੜਾ ਸੀ ਸੌਖਾ ਹੋ ਗਿਆ। ਮੇਰੇ ਵਰਗੇ ਨੇ ਵੇਖ ਲਿਆ, ਕਹਿੰਦਾ ਇਹ ਤੇ ਕੰਮ ਹੀ ਬੜਾ ਵਧੀਆ, ਇੱਕ ਰੁਪਈਆ ਨਹੀਂ ਲੱਗਦਾ ਤੇ ਆਉਣੇ ਆ ਡਾਕਟਰਾਂ ਨੂੰ ਤਾਂ ਪੈਸੇ। ਲਓ ਜੀ ਉਹਨੇ ਵੈਦਗੀ ਸਿੱਖ ਲਈ, ਇੱਕ ਪਿੰਡ 'ਚ ਗਿਆ, ਜਾ ਕੇ ਬੋਰਡ ਲਾ ਕੇ ਬੈਠ ਗਿਆ ਵੀ ਹਰ ਰੋਗ ਦਾ ਇਲਾਜ ਹੈ। ਪਿੰਡ ਵਾਲਿਆਂ ਦੇ ਇੱਕ ਮਾਤਾ ਦੇ ਗਲਤ ਰਸੋਲੀ ਸੀ, ਉਹਨਾਂ ਨੇ ਆਖਿਆ ਵੀ ਚਲੋ ਨਵਾਂ ਵੈਦ ਆਇਆ, ਮਾਈ ਦਾ ਇਲਾਜ ਕਰਾਉਂਦੇ ਹਾਂ। ਉਹ ਮਾਈ ਨੂੰ ਲੈ ਕੇ ਆ ਗਏ, ਕਹਿੰਦੇ ਵੈਦ ਜੀ ਆਹ ਸਾਡੀ ਮਾਤਾ ਦਾ ਇਲਾਜ ਕਰਨਾ। ਉਹ ਕਹਿੰਦਾ ਲੈ ਗੱਲ ਹੀ ਕੋਈ ਨਹੀਂ, ਇੱਥੇ ਮਿੰਟੋ ਮਿੰਟੀ ਕਰ ਦਿਆਂਗੇ। ਉਹਨੇ ਵੀ ਮਾਈ ਦੀਆਂ ਲੱਤਾਂ ਬੰਨੀਆਂ, ਲੰਮੀ ਪਾ ਕੇ ਇੱਕ ਬੱਟਾ ਥੱਲੇ ਰੱਖਿਆ ਅਤੇ ਦੂਜਾ ਮਾਰਿਆ ਠਾ, ਮਾਈ ਮਾਰਤੀ। ਇਹ ਅਧੂਰਾ ਵੈਦ ਹੈ। ਸਾਡੇ ਵੀ ਧਰਮ ਦੀ ਦੁਨੀਆ 'ਚ ਇੱਦਾਂ ਦੇ ਲੋਕ ਨੇ, ਜਿੱਦਾਂ ਹੁਣ ਮੈਂ ਤੁਹਾਨੂੰ ਗੱਲ ਸਾਂਝੀ ਕੀਤੀ ਹੈ ਵੀ ਸ਼ਨੀ ਵਾਲਾ ਜਦੋਂ ਨੂੰ ਪੁੱਛੇ ਵੀ ਤੂੰ ਸ਼ਨੀ ਬਾਰੇ ਕੁਛ ਤਾਂ ਦੱਸ, ਜਿਹਦੇ ਨਾਂ 'ਤੇ ਮੰਗ ਰਿਹਾ ਉਹਦੇ ਬਾਰੇ ਪਤਾ ਨਹੀਂ ਹੋਵੇ, ਤੁਸੀਂ ਵੀ ਕਦੇ ਪੁੱਛ ਕੇ ਵੇਖ ਲਿਓ। ਅੱਛਾ ਇੱਕ ਵਾਰ ਜੇ ਤੁਸੀਂ ਕਿਸੇ ਨੂੰ ਪੁੱਛ ਲਿਆ ਨਾ ਜੀ, ਤੁਸੀਂ ਮੁੜ ਕੇ ਸੌਖੇ ਹੋ ਜਾਓਗੇ, ਤੁਹਾਡੇ ਕੋਲ ਨਹੀਂ ਖੜਨਾ ਉਹਨੇ। ਕਿਉਂ? ਉਹਨੂੰ ਪਤਾ ਇਹਨੇ ਫਸਣਾ ਹੀ ਨਹੀਂ ਹੈ, ਮੈਂ ਤਾਂ ਉੱਥੇ ਜਾਵਾਂ ਜਿਹੜਾ ਫਸੇਗਾ, ਤੇ ਦਸਾਂ 'ਚੋਂ ਇੱਕ ਨਹੀਂ ਫਸਿਆ, ਨੌ 'ਤੇ ਫਸਣਗੇ, ਦੇਖ ਲਓ। ਤੂੰ ਨੀਮ ਹਕੀਮ ਖਤਰਾ ਏ ਜਾਨ, ਕਾਜੀ ਮੁੱਲਾ ਖਤਰਾ ਇਮਾਨ। ਸਤਿਗੁਰੂ ਜੀ ਨੇ ਬਚਨ ਕੀਤਾ, ਫਿਰ ਬੇਨਤੀ ਕਰਦੇ ਹਾਂ, ਨਾਉ ਛੇ ਖਟਕਾ ਕਰੇ ਵਿਚਾਰ, ਨਿਸ਼ਚਿਨ ਉੱਚਰੈ ਭਾਰ ਅਠਾਰ।
तिन भी अंत ना पाया तोहे नाम भी होण मुकत क्यों होए नाभ वस्त ब्रह्म अंत ना जानिया। फिर अंत किवें पता लगू? सतगुरु ने फरमान किया गुरमुख नानक नाम पछाणिया। जिहड़ा हे नानक आख जिहड़ा गुरु दे सन्मुख रहिंदा है वो नाम दे महात्म नूं समझदा है। हुण शब्द लगदा तो छोटा जिहा ही है सानूं पर इहदा महात्म बड़ा है। भाई साहब गुरदास जी दीआं इक दो उदाहरणां मैं तुहानूं नाल सांझियां करते हां। हुण जिन्हां कोल हीरा है जां जिन्हां ने हीरा वेख्या उन्हां नूं ते पता होएगा। जैसे हीरा खात मैं तनक सो दिखाई दे, हीरा हाथ च लोगे निक्का जा दिखेगा छोटा जा, उहदा कोई भार नहीं है। पर जदों तुसीं उह जाके हीरा जोरी कोल वेचोगे मुल की है दमकन परत भंडार जी तुहाडा कल पैसे नाल भर जाएगा, पैसा सामना औखा हो जाएगा। चलो हीरा हो सकता है कईआं ना वेख्या होवे। भाई साहब दूजी उदाहरण देंदे ने और ये उदाहरण साडा सब का वाह पिया ही पिया। कदे किसी ने ड्राफ्ट बनवाया होवे जां कदे किसी ने चैक लिया होवे 2 करोड़ का 4 करोड़ का 5 करोड़ का 10 करोड़ का, है ना, एक कागज पर लिखना 10 करोड़ या 1 करोड़, है ना, उहदा कोई पारख है नहीं है। जैसे बर बांधे खुंडी लागत ना पार कछु, उहदा कोई पार नहीं। कागज लपेट के जेब च पा लिया जिथे मर्जी तुरे जाओ, जिहड़ी मर्जी दुनिया च ड्राफ्ट लै जाओ। हुण समस्या कदों आउणी है? आगे जाए भाई है लक्ष्मी अपार जी। हुण इदां 1 करोड़ लैके जाणा एक थां तों दूजी थां ते औखा है। अगला कहिंदा ड्राफ्ट बनाओ जेब च पाओ ते लै जाओ। हुण अगे गए, अगे जा के कैश करवाया ते कैश सामना औखा हो गया। हुण मैं इन्ना पैसा लैके किवें जावां? बैंक वाले भी पुछते भी नाल किसनों लैके आया, तो तू इन्ना पैसा की करना? हुण देखो है तो छोटा जा कागज का टुकड़ा ही है ना, जो तो कैश करोगे फिर महात्म पता लगूगा है 1 करोड़ रुपया। भाई साहब गुरदास कहते शब्द वेखने से छोटा ही लगता है पर यह महात्म उदों पता लगता है जो असू सुनते हाँ, इनू पढ़ते हाँ, इनू विचारते हाँ और अपने जीवन च उतारते हाँ, शब्द जुड़े हाँ, साडा जीवन महान हो जाता है। तो जिन्हों महात्म समझ आ गया उन्हें फिर की किया पौड़ी और रब दियां सिफतां करन लग पिया। आपे आप निरंजना जिन आप उपाया। निरंजन कहिंदे ने माया की कालक तो रहत। और यह गल जपजी की बाणी च सिख हर रोज पढ़ता है। आपे आप निरंजना वचन चेते आया ना, आपे आप निरंजन सोए थापिया ना जाए किता ना होए। उस परमेश्वर नू कोई स्थापित नहीं कर सकता और उन्हों कोई बना नहीं सकता। पर इत्थे ते बंदे दे बनाए हुए रब विकदे ने ते बाबा जी ने वचन किया कबीर ठाकुर पूजे मोल ले। रब पहला मुल खरीदते ने उन्हों फिर लिया के कितने ना कितने स्थापित कर लेंगे ने और उसकी पूजा करनी शुरू कर देंगे ने। हुण रब माफ करना अजकल तो फ्री भी मिल जाता है, अजकल तो रब गिफ्ट विच भी आ जाता है कि नहीं आता? असी मूर्ति देती किसी नूं गिफ्ट करती ना, अगले नूं तो फ्री मिल गया, अगले नूं जाके घर रखती पूजा शुरू हो गई। जदों कि सतगुरु जी ने की कहा सी पूजा की च है नाम ते आई है, असल पूजा परमेश्वर दी नाम ते आउणा है। तो मालक नूं कोई बना नहीं सकदा पर साडा समाज ते ठाकुर दा व्यापार करदा है। कबीर ठाकुर पूजे मोले मन हट तीर्थ जाहे देखा देखी स्वांग तर कूले पटका खाहे। अच्छा फिर अजकल तो साइज भी मिलते हैं जी छोटे व्डे रब के, तुम जिन्ना छोटा चाहिए छोटा लै लो, व्डा रब चाहिए व्डा रब लै लो, छोटे रब वास्ते छोटे थोड़े पैसे खर्चने पैणगे, व्डे रब वास्ते तुम वध पैसे खर्चने पैणगे। जे तुम लखा करोड़ों के आ गए फिर तुम भाई रब न हीरे नाल भी जड़वा सकते हो, रब न सोना भी मड़वा सकते हो, उन्ना ही महंगा रब हो जाऊगा तुहाडा।
ਜਿਹੜੇ ਗਰੀਬ ਨੇ ਉਹ ਮਿੱਟੀ ਦਾ ਰੱਬ ਬਣਾ ਕੇ ਕੰਮ ਚਲਾ ਰਹੇ ਨੇ। ਹੁਣ ਤੇ ਤੁਸੀਂ ਵੇਖੋ ਜਿਵੇਂ ਜਿਵੇਂ ਬਾਜ਼ਾਰ ਤਰੱਕੀ ਕਰ ਰਿਹਾ, ਹੁਣ ਅਗਲੇ ਕਹਿੰਦੇ ਵੀ ਇਹ ਸਮੱਸਿਆਵਾਂ ਆਉਂਦੀਆਂ, ਹੁਣ ਕੰਮ ਕੀ ਕੀਤਾ ਜੇ ਚੋਕਲੇਟ ਦਾ ਰੱਬ ਬਣਾਉਂਦੇ ਹਾਂ, ਨਾਲੇ ਤਾਂ ਉਹਦੀ ਪੂਜਾ ਹੋ ਜਾਏਗੀ ਤੇ ਨਾਲੇ ਮੁੜ ਕੇ ਉਹ ਖਾਧਾ ਜਾਏਗਾ। ਕਮਾਲ ਦੀ ਗੱਲ, ਉਸੇ ਰੱਬ ਦੀ ਪੂਜਾ ਕੀਤੀ, ਉਹਦੇ ਰੱਬ ਖਾ ਲਏ। ਫਿਰ ਕਹਿੰਦੇ ਜੀ ਸਾਡੀ ਤੇ ਸ਼ਰਧਾ ਹੈ, ਇਹ ਅੰਨੀ ਸ਼ਰਧਾ ਹੈ, ਖਿਆਲ ਰੱਖਣਾ। ਨਾਨਕ ਜੀ ਕਹਿੰਦੇ ਸਿੱਖ ਨੇ ਅੰਧ ਵਿਸ਼ਵਾਸ ਨਾਲ ਜੀਵਨ ਨਹੀਂ ਜਿਉਣਾ, ਅਸੀਂ ਅੱਖਾਂ ਖੋਲ ਕੇ ਜ਼ਿੰਦਗੀ ਜਿਉਣੀ ਹੈ। ਆਪੇ ਆਪ ਨਿਰੰਜਨਾ, ਜਿਨ ਆਪ ਉਪਾਇਆ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ, ਉਹਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਖਿਆਲ ਰੱਖਣਾ। ਇੱਕ ਚੀਜ਼ ਹੋਰ ਵੇਖੋ ਕਮਾਲ ਦੀ, ਬੰਦੇ ਨੇ ਜਿੰਨੀਆਂ ਚੀਜ਼ਾਂ ਪੈਦਾ ਕੀਤੀਆਂ ਸਭ ਮੁੱਲ ਮਿਲਦੀਆਂ ਨੇ, ਰੱਬ ਨੇ ਜਿੰਨੀਆਂ ਪੈਦਾ ਕੀਤੀਆਂ ਸਭ ਫ੍ਰੀ ਮਿਲਦੀਆਂ ਨੇ ਕਿ ਨਹੀਂ ਮਿਲਦੀਆਂ ਤਾਂ ਵੇਖ ਲਓ। ਰੱਬ ਨੇ ਤਾਂ ਸਾਡੇ ਕੋਲ ਪਾਣੀ ਦਾ ਕੋਈ ਪੈਸਾ ਨਹੀਂ ਰਿਹਾ, ਸਾਡੇ ਤੇ ਪਾਣੀ ਦਾ ਵਪਾਰ ਕਿੰਨਾ ਤਕੜਾ ਵੇਖ ਲਓ। ਧਰਤੀ ਸਾਨੂੰ ਕਿੰਨਾ ਕੁਝ ਫ੍ਰੀ ਦੇ ਰਹੀ ਹੈ ਪਰ ਅਸੀਂ ਕੁਛ ਨਹੀਂ ਫ੍ਰੀ ਦੇ ਰਹੇ। ਅਸੀਂ ਤੇ ਸਗੋਂ ਪਤਾ ਕੀ ਕੀਤਾ, ਧਰਤੀ ਨੇ ਜੋ ਸਾਨੂੰ ਦਿੱਤਾ ਨਾ ਉਹਦੇ ਚ ਮਿਲਾਵਟ ਹੋਰ ਕਰਕੇ ਉਹਨੂੰ ਵਧਾ ਕੇ ਚੰਗੇ ਪੈਸੇ ਵੱਟ ਲਏ। ਇਹ ਸਾਡਾ ਸ਼ੈਤਾਨੀ ਦਿਮਾਗ ਆ, ਉਹਨੂੰ ਕਿਸੇ ਨੇ ਪੈਦਾ ਨਾ ਕੀਤਾ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੈ ਔਰ ਉਹ ਮਾਇਆ ਦੀ ਕਾਲਖ ਤੋਂ ਰਹਿਤ ਹੈ, ਉਹਨੂੰ ਮਾਇਆ ਦੀ ਕਾਲਖ ਨਹੀਂ ਲੱਗਦੀ। ਖਿਆਲ ਰੱਖਣਾ, ਉਹਨੇ ਜੋ ਪੈਦਾ ਕਰਨਾ ਜੋ ਬਣਾਉਣਾ ਬਿਲਕੁਲ ਸਹੀ, ਕੋਈ ਮਿਲਾਵਟ ਨਹੀਂ ਉਹਦੇ 'ਚ। ਇਸ ਤੋਂ ਅੱਗੇ ਸਤਿਗੁਰ ਨੇ ਫਰਮਾਨ ਕੀਤਾ, ਆਪੇ ਖੇਲ ਰਚਾਇਓ ਸਭ ਜਗਤ ਸਭਾਇਆ, ਇਹ ਸਾਰਾ ਜਗਤ ਉਸ ਕਰਤੇ ਦੀ ਖੇਡ ਹੈ। ਜੀ ਜਾਨ ਸਭ ਖੇਲ ਤੇਰਾ, ਕਿਆ ਕੋ ਅੱਖ ਵਿਖਾਣਾ ਹੈ, ਦਾਤਾ ਕੀ ਬਿਆਨ ਕਰੀਏ, ਤੇਰੀ ਖੇਡ ਹੈ। ਅਸੀਂ ਜੀਵ ਤਾਂ ਖੇਡ ਰਹੇ ਹਾਂ, ਜਿਵੇਂ ਖਿਡਾਉਂਦਾ ਉਵੇਂ ਅਸੀਂ ਖੇਡਦੇ ਹਾਂ, ਜਿਵੇਂ ਉਹ ਨਚਾਉਂਦਾ ਉਵੇਂ ਅਸੀਂ ਨੱਚ ਰਹੇ ਹਾਂ। ਉਹ ਕਿੱਥੇ ਬੈਠ ਕੇ ਨਚਾਉਂਦਾ? ਸਾਡੇ ਅੰਦਰ ਹੀ ਬੈਠਾ। ਮਨ ਤੂੰ ਜੋਤ ਸਰੂਪ ਹੈ, ਮਨ ਜਿਹੜਾ ਹੈ ਉਹ ਪਰਮੇਸ਼ਰ ਦੀ ਅੰਸ਼ ਹੈ, ਤੇ ਸਾਡੇ ਸਰੀਰ ਨੂੰ ਸਾਡਾ ਮਨ ਹੀ ਤੇ ਚਲਾਉਂਦਾ। ਇਸ ਤੋਂ ਅੱਗੇ ਸਾਹਿਬ ਜੀ ਨੇ ਫਰਮਾਨ ਕੀਤਾ, ਤ੍ਰੈਗੁਣ ਆਪ ਸਿਰਜੀਆਂ ਮਾਇਆ ਮੋਹ ਵਧਾਇਆ। ਤ੍ਰੈਗੁਣੀ ਮਾਇਆ, ਮਾਇਆ ਦੇ ਤਿੰਨ ਗੁਣ ਨੇ, ਰਾਜਗੁਣ ਤਮਗੁਣ ਸਤਗੁਣ, ਇਹ ਪਰਮੇਸ਼ਰ ਨੇ ਆਪ ਬਣਾਏ ਨੇ। ਹੁਣ ਦੇਖੋ ਮਾਲਕ ਜੀ ਨੇ ਮਾਇਆ ਬਣਾਤੀ ਔਰ ਮਾਇਆ ਨੂੰ ਦਾਤਾ ਜੀ ਨੇ ਸਾਡੇ ਅੰਦਰ ਖਿੱਚ ਪਾਤੀ ਮਾਇਆ ਦੀ, ਤੇ ਉਹ ਖਿੱਚ ਕਿਹੜੀ ਸੀ? ਮੋਹ। ਮੋਹ ਜਿਹੜਾ ਆਪਣੇ ਵੱਲ ਖਿੱਚਦਾ, ਮੋਹ ਮਿੱਠਾ ਲਾਇਆ, ਇਹ ਵੀ ਮਾਲਕ ਨੇ ਮਿੱਠਾ ਪਾਤਾ। ਹੁਣ ਅਸੀਂ ਮਾਇਆ ਦੇ ਵੱਲ ਇੰਨੇ ਖਿੱਚੇ ਗਏ ਕਿ ਅਸੀਂ ਉੱਧਰ ਪਿੱਠੀ ਕਰ ਲਈ, ਉੱਧਰ ਮੂੰਹ ਹੀ ਫੇਰ ਲਏ। ਪਰ ਸਾਨੂੰ ਇਹ ਗੱਲਾਂ ਸਮਝਾਉਣ ਵਾਸਤੇ ਅਕਾਲ ਪੁਰਖ ਜੀ ਨੇ ਗੁਰੂ ਨਾਨਕ ਜਗ ਮਾਹੇ ਪਠਾਇਆ, ਨਾਨਕ ਜੀ ਨੂੰ ਜਗਤ ਵਿੱਚ ਭੇਜਤਾ ਵੀ ਇਹਨਾਂ ਨੂੰ ਦੱਸੋ ਵੀ ਮਾਇਆ ਤੁਹਾਨੂੰ ਦਿੱਤੀ ਹੈ, ਇਹ ਜੀਵਨ ਦਾ ਮਕਸਦ ਮਨੋਰਥ ਨਹੀਂ ਹੈ, ਮਾਇਆ ਗੁਜਰਾਨ ਹੈ, ਵੀ ਤੁਹਾਡਾ ਕੰਮ ਚੱਲਦਾ ਬਸ ਵਧੀਆ ਠੀਕ ਹੈ। ਇਸ ਤੋਂ ਅੱਗੇ ਸਾਹਿਬ ਜੀ ਨੇ ਫਰਮਾਨ ਕੀਤਾ, ਗੁਰਪ੍ਰਸਾਦ ਦੀ ਉਮਰੇ ਜਿਨ ਭਾਣਾ ਪਾਇਆ, ਗੁਰੂ ਦੀ ਮਿਹਰ ਸਦਕਾ ਉਹ ਲੋਕ ਇਸ ਮਾਇਆ ਦੇ ਮੋਹ ਤੋਂ ਬਚ ਗਏ, ਉਭਰੇ ਪਾਉ ਬਚ ਗਏ। ਕਿਹੜੇ ਜੀ? ਗੁਰਪ੍ਰਸਾਦ ਦੀ ਜਿੰਨਾ ਲਿਵ ਲਾਗੀ ਤਿੰਨ ਵਿੱਚੇ ਮਾਇਆ ਪਾਇਆ, ਉਹ ਮਾਇਆ ਵਿੱਚ ਰਹਿ ਕੇ ਮਾਲਕ ਦੀ ਪ੍ਰਾਪਤੀ ਕਰ ਲੈਂਦੇ ਨੇ। ਇੱਥੇ ਸਾਹਿਬ ਨੇ ਬਚਨ ਕੀਤਾ, ਭਾਣਾ ਪਾਇਆ, ਜਿਨ੍ਹਾਂ ਨੂੰ ਮਾਲਕ ਦੀ ਰਜ਼ਾ ਚੰਗੀ ਲੱਗੀ ਉਹ ਮਾਇਆ ਵਿੱਚ ਫਸਣ ਤੋਂ ਬਚ ਗਏ, ਉਹ ਵਿਕਾਰਾਂ ਵਿੱਚ ਫਸਣ ਤੋਂ ਬਚ ਗਏ, ਉਹ ਪਦਾਰਥਾਂ ਵਿੱਚ ਫਸਣ ਤੋਂ ਬਚ ਗਏ। ਹੁਣ ਜੇ ਬਚਣਾ ਚਾਹੁੰਦੇ ਹਾਂ ਫਿਰ ਸਾਨੂੰ ਗੁਰੂ ਦੀ ਮੱਤ ਨਾਲ ਜੁੜਨਾ ਪੈਣਾ ਜੀ, ਗੁਰੂ ਕੇ ਉਪਦੇਸ਼ ਨਾਲ ਜੁੜਨਾ ਪੈਣਾ। ਔਰ ਅਖੀਰ ਸਤਿਗੁਰ ਨੇ ਫਰਮਾਨ ਕੀਤਾ, ਨਾਨਕ ਸੱਚ ਵਰਤਦਾ ਸਭ ਸੱਚ ਸਮਾਇਆ। ਹੇ ਨਾਨਕ, ਆਖ ਸਾਰੇ ਪਾਸੇ ਸੱਚ ਉਹ ਆਪ ਵਰਤਦਾ ਹੈ ਔਰ ਉਹ ਸਾਰਿਆਂ 'ਚ ਸਮਾਇਆ ਹੋਇਆ, ਉਹ ਸਾਰਿਆਂ 'ਚ ਸਮਾਇਆ ਹੋਇਆ ਔਰ ਜਿਹੜੇ ਉਹਦੇ ਗੁਣਾਂ ਨੂੰ ਗਾਉਂਦੇ ਨੇ ਉਹਦੇ 'ਚ ਸਮਾ ਕੇ ਉਹਦਾ ਰੂਪ ਉੱਪਰ ਨਿਬੜਦੇ ਨੇ। ਸਾਹਿਬ ਜੀ ਨੇ ਫਰਮਾਨ ਕੀਤਾ, ਸੁਣ ਵੱਡਾ ਆਖਿਆ ਸਭ ਕੋਏ, ਸੁਣ ਕੇ ਤਾਂ ਕਹਿ ਦਿੰਦੇ ਹਾਂ, ਅਸਲੀਅਤ ਕਿਵੇਂ ਪਤਾ ਲੱਗੂ?
केवट बड़ा दिठा कोई, उन वेखांगे ते पता लगो किड्डा वड्डा है। पर सतगुरु ने अगली गल समझा दी, कीमत पाए ना कहा जाए, ना उहदी कीमत पाई जा सकती है ना दसी जा सकती है। फिर सतगुरु मालक ने कहने वाले तेरे रहे समाए, जिहड़े नूं गाउण वाले सन गा के उहदे च समा के उहदा रूप हो गए, ते जिहड़ा उहदा रूप बन गए फिर उन्होंने की किया, तोही मोही मोही तोही अंतर कैसा, तेरे मेरे मेरे और तेरे च किन्ना को अंतर है, किन्ना को फर्क है। हुण फर्क वेखना ते एक दो उदाहरण उन्होंने सानू दे दित्ती। कनक कटक, कनक कहीए सोना, कटक कहीए कड़ा, जिवें आ सोना है आ सोने का कड़ा है। तू निर्गुण आ मैं सरगुण आ, ये पातशाह जी ने तो वचन किया ना, सरगुण आप निर्गुण भी योगी, दोनों रूप उसे दिन सरगुण निर्गुण निरंकार वो आप है। कनक काटक अगली उदाहरण की दी थी, जल तरंग जैसा, जिवें पानी है आ पानी की लहर है, आ गुरु है आ सिख है, आ सिख है और आ गुरु है, कोई फर्क नहीं है। तो कोशिश करिए गुरु की बाणी तो ज्ञान लैके अपने और निरंकार दे विचकार जो भेद है, जिहड़े फर्क ने, जिहड़ी दूरी है, इस दूरी नूं खत्म करिए। जिवें जिवें दूरी खत्म होएगी नेड़ता प्राप्त होंदी जाएगी। जे तुसीं हर रोज पढ़ते हो जी करमी आपो अपनी के नेड़े के दूर, जो तुहाडे कर्म ने तुहानूं नेड़े ले आउणगे, तुहाडे कर्म ने तुहानूं दूर लै जाणगे। इस करके वह कर्म करिए जिन्हें कामों के कीतिया मालक की नेड़ता प्राप्त हो गए। तो फिर सब तो वधिया कर्म केड़ा आ जिहड़ा तुसीं कर रहे हो। बाबे ने वचन किया, हर कीरत साध संगत है सिर कर मन कै करमा, सारिया कर्मों तो श्रेष्ठ कर्म है साध संगत च बैठ के मालक की कीर्ति करनी। जिवें जिवें तुसीं मालक की कीर्ति करते जाओगे समझते जाओगे मालक के नाल होर नेड़ता बढ़ती जाएगी, होर जिहड़ी सांझ है वह डूंगी पक्की होंदी जाएगी। और एक समा ऐसा आ जाएगा कि सानू उस मालक तो कोई वक् कर ही नहीं सकेगा। ख्याल इतनी बेनतियां प्रवान करनिया, मालक की मेहर करन असी गुरु की बाणी के नाल जुड़ के गुरु की बाणी तो ज्ञान लैके उस ज्ञान के मुताबिक अपना जीवन बना सकिए। भुला मेरी चोली पा देनी, उपदेश गुरु का जान हिरदे वसाउणा, बख्शो आशीष बुलाओ फते। वाहिगुरु जी का खालसा वाहिगुरु जी की फतेह। राम कली महला तीजा, आनंद को अंकार सतगुरु प्रसाद, आनंद पया मेरी माए सतगुरु मैं पाया, सतगुरु का पाया सहज।